ये महफिल मेरे काम की नहीं। ओ नहीं नहीं नहीं, ये गलत गाना गा रहे ने। इत्थे किसे दा दिल नहीं टूटिया, बल्कि एक परंपरा टूटी है ते उसे दी खुशी मनाई जा रही है। एक हवलदारां दा खानदान है। पिछलियां चार पीढ़ियां तो इस घर दे जी हवलदारी भर्ती हुंदे आ रहे ने ते हवलदारी रिटायर हुंदे आ रहे ने। पर अज ये परंपरा इस घर दे चिराग यानी कि फतेह सिंह ने तोड़ दिती है। चज ना लाओ खा। ओ लौंदा ते पिया। मासी चलो बार फतेहवीर आ गया। ओ हवलदार भर्ती होया ते सी, पर रिटायर हवलदार नहीं होएगा क्योंकि ओ इंस्पेक्टर बन गया है। कुछ लोग अजिहे भी ने जिन्हां नूं फतेह तो ये उम्मीद नहीं सी, ओना दी हिक ते मूंग दली जा रही है। ओ मिलनो गिलनो रह गई, पुलिस विच भर्ती हो गई वे। सत श्री अकाल जी। पर मम्मी मेनू पहला डांस काला आया ना कर लिया
थानेदार साहब की समझ नहीं। पता नहीं किथे रख बैठा। जनाब नहीं मिली जी। साले ओ हरामखोरो, सारा थाना मिलके मेरी एक वर्दी नहीं लभ सकिया। शर्म करो कुछ। जनाब नंगे तुसी हो, असी क्यों शर्म करिए। ओए अख लाल आ ते तीन स्टार कनेड़े आ, इंस्पेक्टर जोगिंदर नाल मशकरी आ, समझ ला मौत नेड़े तेड़े आ, जा जाके मेरी वर्दी लभ। जी साले इंस्पेक्टर कच्छे च तुरया फिरदा, जे कोई रिपोर्ट लिखाउण आ गया फिर। जनाब गुड मॉर्निंग आ जी। जनाब तुहाडी वर्दी जी। साले तू मेरी वर्दी पाई फिरदा, एक टुटे जे हौलदार की हिम्मत किवें होगी इंस्पेक्टर की वर्दी पालवे। जनाब इन्हें गुस्सा कहते करी जाने, जिम्मे थोड़ी वर्दी पाली थी तुसी मेरी पालनी सी, डोंट माइंड। जदों मुर्गे की मौत आउंदी है ना, फिर वह तंदूर वालू भजदा, अपने सीनियर मूहरे बोलदा, नौकरी कढ दू साले नू। ओए किवें कढ दोगे जनाब, नौकरी मैं सरकार की करदा, थोड़ी नहीं करदा हैगा। ओ तुसी मेरे सीनियर मुलाजम आ, तां थोड़ी मैं रिस्पैक्ट जी करदा, नहीं तां मैं थोड़े हड़बां ते वी मारनी सी। आ जिहड़ा तू बकवास कीता ना, तैनूं मैं दस दिंदा किवें बकवास करीदा, एक वारी मैनूं दस दे बस हड़बां की हुंदी है। ओ तुसी पुछ के अंब लैणे आ जनाब, अपनी वर्दी धो के रख्या करो, पता नहीं किन्ने दिनां दी धोई नहीं हैगी, मुश्क मारी जांदी आ। उत्तों तुसी मैनूं अक्खां दिखाउंदे जे, नाले अपने ढिड दा घेरा कटाओ जनाब, लू जा मेरे थोड़ी पेंट। ओ तू बकवास बंद। एक्सक्यूज मी थानेदार साहब। हाँ जी मैडम जी। एक्चुअली मेरा पर्स चोरी हो गया ते मैं रिपोर्ट लिखवाना है। हाँ मैडम मेरे नाल गल करो, दसो तुहाडा पर्स किहड़े रंग दा सी। एक्चुअली मैं अपनी रिपोर्ट थानेदार को लिखवानी है, चपड़ासी को नहीं। मैडम फॉर योर काइंड इनफॉरमेशन, मैं चपड़ासी नहीं हूं, मैं इस थाने दा इंचार्ज हूं, इंस्पेक्टर जोगिंदर सिंह बराड़। कच्चे च तुसी आज तक कानून दे फिर हाथ ही वेखे आ, फिर की होया जे कानून दी लत्तां वेख लियां। ਇਹ ਵੱਖਰੀ ਗੱਲ ਹੈ ਕਿ ਕਾਨੂੰਨ ਦੀਆਂ ਲੱਤਾਂ ਥੋੜ੍ਹੀਆਂ ਜਿਹੀਆਂ ਪਤਲੀਆਂ, ਪਰ ਤੁਸੀਂ ਫਿਰ ਵੀ ਆਪਣੀ ਰਿਪੋਰਟ ਲਿਖਾ ਸਕਦੇ ਹੋ ਮੈਨੂੰ। ਮੈਂ ਆਪਣੀ ਰਿਪੋਰਟ ਕਮਿਸ਼ਨਰ ਕੋਲ ਲਿਖਵਾਉਂਗੀ। ਕਮਿਸ਼ਨਰ? ਹਾਂ, ਜੇ ਕੱਚੇ ਦੇ ਵਿੱਚ ਥਾਣੇਦਾਰ ਹੋ ਸਕਦੇ ਤਾਂ ਤੁਸੀਂ ਕਮਿਸ਼ਨਰ ਕਿਉਂ ਨਹੀਂ? ਮੈਮ ਜੀ ਕਮਿਸ਼ਨਰ ਵਾਲੀ ਗੱਲ ਹੈ ਨਾ ਜੀ, ਫਿਰ ਤੁਸੀਂ ਮੇਰੇ ਨਾਲ ਆਓ, ਮੈਂ ਤੁਹਾਡੀ ਰਿਪੋਰਟ ਲਿਖਦਾ, ਤੁਹਾਡਾ ਇੱਕ ਪਰਸ ਗੁੰਮ ਹੋਇਆ ਨਾ ਜੀ, ਪੰਜਾਬ ਪੁਲਿਸ ਉਹਨੂੰ ਚਾਰ ਲੱਭ ਕੇ ਦਊਗੀ। ਆ ਜਾਓ ਤੁਸੀਂ ਮੇਰੇ ਨਾਲ। ਮੈਡਮ ਮੇਰੀ ਗੱਲ ਤਾਂ ਸੁਣੋ ਪਲੀਜ਼। ਜਨਾਬ ਤੁਸੀਂ ਬੇਇੱਜ਼ਤੀ ਬਹੁਤ ਸੋਹਣੀ ਕਰਾਉਂਦੇ। ਬਸ ਕਰ ਰਹੇ ਸਾਲਾ, ਜਿੱਦਣ ਦਾ ਇਸ ਥਾਣੇ ਦੇ ਵਿੱਚ ਆਇਆ ਮੇਰਾ ਜਿਹੜਾ ਉੱਪਰ ਕੀਤਾ ਪਿਆ ਵਾ, ਅੱਜ ਤਾਂ ਮੇਰੀ ਵਰਦੀ ਲੈ ਗਿਆ, ਕਿਸੇ ਦਿਨ ਮੇਰੀ ਕੁਰਸੀ ਵੀ ਲੈ ਕੇ ਜਾ ਸਕਦਾ। ਤੁਸੀਂ ਡੀ ਸੀ ਸਾਹਿਬ ਨਾਲ ਕਿਉਂ ਨਹੀਂ ਗੱਲ ਕਰਦੇ? ਉਹਨਾਂ ਨਾਲ ਤੁਹਾਡੀ ਘਰ ਵਾਲੀ ਗੱਲ ਹੈ। ਕੀ ਕਹੂੰਗਾ ਮੈਂ ਡੀ ਸੀ ਨੂੰ ਕਿ ਮੇਰੀ ਵਰਦੀ ਚੋਰੀ ਕਰਕੇ ਲੈ ਗਿਆ? ਉਹਨੇ ਕਹਿਣਾ ਜਿਹੜਾ ਬੰਦਾ ਆਪਣੀ ਵਰਦੀ ਨਹੀਂ ਸੰਭਾਲ ਸਕਦਾ ਉਹ ਥਾਣਾ ਕੀ ਸੁਆਹ ਸੰਭਾਲੂ। ਪਰ ਜਨਾਬ ਆਪਾਂ ਕੀ ਕਰੀਏ? ਬਸ ਥੋੜ੍ਹਾ ਸਹੀ ਟਾਈਮ ਦਾ ਇੰਤਜ਼ਾਰ ਕਰਨਾ ਪੈਣਾ। ਇਹਨੇ ਤਾਂ ਮੇਰੀ ਵਰਦੀ ਇੱਕ ਦਿਨ ਲਈ ਲਾਹੀ ਆ ਨਾ, ਤੇ ਜੇ ਮੈਂ ਇਹਦੀ ਵਰਦੀ ਹਮੇਸ਼ਾ ਨਹੀਂ ਲਹਾਤੀ ਤਾਂ ਮੈਨੂੰ ਵੀ ਇੰਸਪੈਕਟਰ ਜੋਗਿੰਦਰ ਸਿੰਘ ਕੀ ਨੇ ਕਹਿਣਾ? ਫਤਿਹ ਸਿਆ ਮੈਨੂੰ ਯਾਰ ਇਹ ਸਮਝ ਨਹੀਂ ਆਈ, ਤੂੰ ਇਹ ਇੰਸਪੈਕਟਰ ਦੀ ਵਰਦੀ ਕਿਉਂ ਚੱਕੀ? ਉਹ ਸ਼ੇਰਿਆ ਮਜਬੂਰੀ ਸੀ, ਸਾਡੇ ਖਾਨਦਾਨ 'ਚ ਨਾ ਚੌਂ ਪੁਸ਼ਤਾਂ ਤੋਂ ਕੋਈ ਹੌਲਦਾਰ ਤੋਂ ਵੱਧ ਨਹੀਂ ਟੱਪਿਆ, ਸ਼ਰੀਕਾਂ ਦੇ ਸਾਲਾਂ ਦੇ ਮੂੰਹ ਬੰਦ ਕਰ ਰਹੇ ਸੀ, ਮੇਰੇ 'ਤੇ ਪ੍ਰੈਸ਼ਰ ਬਹੁਤ ਸੀ, ਮਾਂ ਕਰੇ ਝੂਠ ਹੀ ਕਹਿਤਾ ਸੀ ਮੈਂ ਇੰਸਪੈਕਟਰ ਬਣ ਗਿਆ, ਮੇਰੀ ਪ੍ਰਮੋਸ਼ਨ ਹੋ ਗਈ। ਹੁਣ ਮੈਂ ਕੱਲ੍ਹ ਇੰਸਪੈਕਟਰ ਦੀ ਵਰਦੀ ਪਾ ਕੇ ਨਾ ਪਿੰਡ ਗੇੜਾ ਮਾਰਿਆ, ਹੁਣ 5-7 ਮਹੀਨੇ ਆਰਾਮ ਹੈ, ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਕਾਹਦੀ ਗਾਹ ਸੋਚਾਂਗੇ ਕੀ ਕਰਨਾ। ਉਈ ਬੀਬੀ ਦਾ ਫੋਨ ਆ ਗਿਆ। ਬੇਬੇ ਪੈਰੀ ਪਹਿਨਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ? ਮੇਰੀ ਕੁਛ ਰੀਮ ਉਚਰੀ ਦਾ ਹੈ, ਕੰਮ ਠੀਕ ਚੱਲਦਾ? ਕੰਮ ਐਨ ਭਰ ਕਈ, ਤੁਸੀਂ ਸੁਣਾਓ ਸਿਹਤ ਕਿੱਦਾਂ? ਇੱਕ ਖੁਸ਼ਖਬਰੀ ਆ, ਤੇਰੇ ਲਈ ਇੱਕ ਕੁੜੀ ਦਾ ਰਿਸ਼ਤਾ ਆਇਆ। ਮੇਰੇ ਲਈ ਰਿਸ਼ਤਾ ਆ ਗਿਆ? ਕੁੜੀ ਵਾਲੇ ਨਾ ਤੈਨੂੰ ਮਿਲਣਾ ਚਾਹੁੰਦੇ ਸੀ। ਲੈ ਮੈਂ ਕਿਹਾ ਮੇਰਾ ਪੁੱਤ ਸਪੈਕਟਰ ਲੱਗਾ ਵਾ, ਵਿਹਲਾ ਥੋੜਾ ਨਾ ਛੁੱਟੀ ਲੈ ਕੇ ਆ ਜੇ। ਫਿਰ ਨਾ ਅਸੀਂ ਸਲਾਹ ਬਣਾਈ ਵੀ ਅਗਲੇ ਮਹੀਨੇ ਮੱਸਿਆ ਨੂੰ ਨਾ ਕੁੜੀ ਵਾਲਿਆਂ ਨੂੰ ਨਾਲ ਲੈ ਕੇ ਤੇ ਅਸੀਂ ਥਾਣੇ ਹੀ ਆ ਜਾਵਾਂਗੇ। ਥਾਣੇ ਕਿੱਥੇ ਆ ਜਾਓਗੇ? ਉਹ ਵੀ ਤਾਂ ਮੇਰੇ ਪੁੱਤ ਦੀਆਂ ਟੌਰਾਂ ਸ਼ੌਰਾਂ ਵੇਖਣ ਕੇ। ਪਰ ਬੀਬੀ ਮੈਂ ਤਾਂ ਨਾਲੇ ਗੱਲ ਸੁਣ, ਉਹ ਮਾਸਟਰ ਜੀ ਨਹੀਂ ਆ, ਉਹ ਕਹਿੰਦੇ ਸੀ ਵੀ ਮੈਂ ਵੀ ਤੁਹਾਡੇ ਨਾਲ ਥਾਣੇ ਚੱਲੂਗਾ। ਮੰਮੀ ਮਾਸਟਰ ਨੇ ਕੀ ਕਰਨਾ ਸ਼ਹਿਰ? ਉਹ ਕਹਿੰਦੇ ਸੀ ਵੀ ਪਾਸਪੋਰਟ ਤੇ ਕੋਈ ਛੈਣ ਛੂਣ ਕਰਾਉਣੇ ਉਹਨਾਂ ਨੇ। ਆਖਦੇ ਸੀ ਵੀ ਮੇਰੇ ਸਪੈਕਟਰ ਪੁੱਤ ਦੇ ਛੈਣ ਚੱਲਦੇ ਆ। ਚੰਗਾ ਪੁੱਤ ਤੂੰ ਕਰ ਕੰਮ ਹੈ, ਬੀਜੀ ਹੋਣਾ ਵਾ। ਚੰਗਾ ਲੈ ਵੀ ਫਤਿਹ ਸਿਆ, ਜੇ ਤੇਰਾ ਝੂਠ ਫੜਿਆ ਗਿਆ ਨਾ, ਕਾਕਾ ਬੇਇੱਜ਼ਤੀ ਬਹੁਤ ਹੋ ਗਈ ਪਿੰਡ 'ਚ, ਹੁਣ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ ਨਾ। ਕੀ ਹੋ ਗਿਆ? ਉਹ ਟੈਨਸ਼ਨ ਹੋ ਗਈ ਯਾਰ ਸ਼ੇਰੇ। ਉਹ ਪੁਲਿਸ ਟੈਨਸ਼ਨ ਲੈਂਦੀ ਨਹੀਂ, ਦਿੰਦੀ ਚੰਗੀ ਲੱਗਦੀ ਆ, ਨਾਲੇ ਛੱਡ ਪਰੇ ਆਪਾਂ ਰੌਣਕ ਮੇਲੇ ਲਾਉਂਦੇ ਹਾਂ। ਓ ਜਿਹੜੇ ਦੋ ਮੁਰਗੇ ਨਜ਼ਰ ਆਉਂਦੇ ਆ ਨਾ, ਅਤੇ ਉਹਨਾਂ ਨੂੰ ਫੜ ਕੇ ਆਪਾਂ ਦਿਹਾੜੀ ਪਾਉਂਦੇ ਹਾਂ। ਕਿਉਂ ਬੜੀ ਕਾਲੀ ਹੈ ਤੈਨੂੰ, ਗਾ ਜਾ ਕੇ ਸ਼ੁਹਾਰਾ ਲੱਗਣਾ। ਸ਼ੁਹਾਰਾ ਤਾਂ ਵੀਰ ਜੀ ਵੈਸੇ ਵੀ ਅੱਜ ਕੱਲ ਬਹੁਤ ਮਹਿੰਗਾ ਹੋ ਗਿਆ ਜੀ,
ਅਸਾਂ ਤਾਂ ਅੱਜ ਕੱਲ ਵਿਆਹ ਸ਼ਾਦੀਆਂ ਦੇ ਵਿੱਚ ਮੂੰਗਫਲੀ ਦੇ ਦਾਣੇ ਨਾਲ ਹੀ ਕੰਮ ਸਾਰ ਛੱਡੀਦਾ। ਡੈਡੀ ਕੀ ਗੱਲਾਂ ਕਰਦੇ ਪਏ ਹੋ? ਵੀਰ ਜੀ ਨੂੰ ਸਿੱਧਾ ਸਿੱਧਾ ਕਹੋ ਨਾ ਕਿ ਸ਼ੈਂਪੇਨ ਏਅਰਪੋਰਟ ਤੇ ਜਾਣਾ, ਉੱਥੋਂ ਕੈਨੇਡਾ ਦੀ ਫਲਾਈਟ ਪਕੜਨੀ ਹੈ। ਉਹਦੇ ਪੇਪਰ ਤਾਂ ਪੂਰੇ ਆ। ਮੀਨ ਸ਼ੈਂਪੀ ਦੋਇੰ ਤੂ ਕੈਨੇਡਾ ਪਾਸਪੋਰਟ। ਐਦਾਂ ਕਿੱਦਾਂ ਕੈਨੇਡਾ? ਚਲੋ ਪਹਿਲਾਂ ਟ੍ਰਿਪਲ ਸਵਾਰੀ ਦਾ ਚਲਾਨ ਕਰਾਓ। ਚਲੋ ਟ੍ਰਿਪਲ ਸਵਾਰੀ ਕਿਵੇਂ? ਅਸਲ ਤਾਂ ਦੋ ਜਣੇ ਜੇ। ਦੋ ਜਣੇ ਤੁਸੀਂ ਤੇ ਤੀਜਾ ਤੁਹਾਡਾ ਗੌਡ। ਆ ਕੀ ਲਿਖਿਆ ਪਿੱਛੇ ਕਿ ਗੌਡ ਅਸਲ ਦੇ ਨਾਲ ਹੈ? ਹੋਏ ਨਾ ਤਿੰਨ ਜਣੇ। ਪਰ ਵੀਰ ਜੀ ਗੌਡ ਤਾਂ ਸਭ ਦੇ ਨਾਲ ਹੁੰਦਾ ਜੇ। ਨਾ ਭਾਈ ਮੇਰਾ ਤਾਂ ਹੈ ਨਹੀਂ, ਮੇਰਾ ਤਾਂ ਬੁਰਾ ਹਾਲ ਹੈ। ਕੱਢੋ ਪੈਸੇ 500। ਵੀਰ ਜੀ ਐਦਾਂ ਕਰੋ, ਰੇਟ ਤੈਅ ਕਰ ਲੈਂਦੇ ਹਾਂ, ਥੋੜਾ ਜਿਹਾ ਘੱਟ ਕਰ ਲਓ। ਉਹ ਪੰਜਾਬ ਪੁਲਿਸ ਦਾ ਭਾਅ ਕਰ ਰਿਹਾ ਹੈ? ਉਹ ਤੂੰ ਹੜਬਾ ਦੇਣਾ ਖਾਲੀ ਮੈਥੋਂ। ਏ ਹੜਬਾ ਕੀ ਹੁੰਦੀ ਹੈ? ਨਾ ਤੂੰ ਪੁੱਛ ਕੇ ਅੰਬ ਲੈਣੇ ਆ, ਕੱਢਦੇ ਕਿਹਦੇ ਪਏ? ਏ ਵੀਰ ਜੀ ਬਦਤਮੀਜ਼ੀ ਨਾਲ ਦਲ ਨਹੀਂ ਕਰਨੀ ਅਸਾਂ ਦੇ ਨਾਲ। ਹੈ ਤੇ ਜੇ ਹਵਲਦਾਰ ਤੇ ਰੇਟ ਮੰਨ ਰਹੇ ਜੇ ਇੰਸਪੈਕਟਰ ਵਾਲਾ। ਹਵਲਦਾਰ? ਦੱਸਾਂ ਤੈਨੂੰ ਹਵਲਦਾਰ। ਰਾਜਾ ਬੇਟਾ ਦੇ ਹਿੱਕ ਚਾਂਟਾ ਚਾਂਟੇ ਚਾਹੇ ਤੋ ਮਰ ਲ, ਪਰ ਉਸ ਨੂੰ ਕੈਨੇਡਾ ਜਾਣ ਦੇ ਪਲੀਜ਼। ਫਿਲਹਾਲ ਤਾਂ ਤੂੰ ਬਾਂਡੇ ਚੱਲੇਗਾ, ਚਾਰ ਦਿਨ ਅੰਦਰ ਆਏਗਾ ਨਾ ਆਪੇ ਤੇਰਾ ਡੈਡੀ 500 ਦਾ 2500 ਲੈ ਕੇ ਆਊ। ਰਾਜਾ ਬੇਟਾ ਦੇ ਦੋ ਚਾਂਟੇ ਡੈਡੀ ਕੀ ਕਰਦੇ ਪਏ ਨੇ? ਡੈਡੀ ਕੀ ਕਰਦੇ ਪਏ ਹੋ? ਡੈਡੀ ਡੈਡੀ ਇਹਨਾਂ ਨੂੰ ਰੋਕੋ ਨਾ ਪਲੀਜ਼, ਕੈਨੇਡਾ ਜਾਣਾ ਹੈ। ਓਏ ਤੂੰ ਚੁੱਪ ਨਹੀਂ ਕਰ ਸਕਦਾ ਸੀ ਨਾ ਮੁਰਾਦਾ? ਹੁਣ ਬਾਹਰ ਦੀ ਜਗ੍ਹਾ ਤੇ ਅੰਦਰ ਜਾ। ਆਜਾ ਆਜਾ ਬੇਟਾ ਦੇ, ਚਲੋ ਚਲੋ ਹੋ ਗਿਆ ਤੇਰਾ। ਚਲ ਬੇ ਬਾਬਾ ਹੋ ਤੇ, ਲਵ ਯੂ ਬੇਟਾ ਜੀ, ਲਵ ਯੂ। ਡੀਸੀਪੀ ਸਾਹਿਬ ਅੱਜ ਕਿਵੇਂ ਯਾਦ ਕੀਤਾ ਮੈਨੂੰ? ਹੁਕਮ। ਸ਼ਾਇਦ ਤੈਨੂੰ ਥੋੜ੍ਹਾ ਜਿਹਾ ਅਜੀਬ ਲੱਗੇ, ਮੈਂ ਤੇਰੇ ਨਾਲ ਪਰਸਨਲ ਪ੍ਰੋਬਲਮ ਡਿਸਕਸ ਕਰਨਾ ਚਾਹੁੰਦਾ। ਕਹੋ ਸਰ। ਜੋਗਿੰਦਰ, ਤੈਨੂੰ ਤਾਂ ਪਤਾ ਹੈ ਮੇਰੇ ਅੱਗੇ ਪਿੱਛੇ ਕੋਈ ਵੀ ਨਹੀਂ। ਅੱਜ ਤੋਂ 18 ਸਾਲ ਪਹਿਲਾਂ ਮੇਰੀ 6 ਸਾਲ ਦੀ ਬੱਚੀ ਨੂੰ ਲੈ ਕੇ ਮੇਰੀ ਵਾਈਫ ਚਲੀ ਗਈ ਸੀ। ਉਹ ਕਿਉਂ ਸਰ? ਕਿਉਂਕਿ ਸਾਡਾ ਡਾਇਵੋਰਸ ਹੋ ਗਿਆ ਸੀ। ਫਿਰ ਸਰ ਤੁਸੀਂ ਤਾਂ ਭਾਗਾਂ ਵਾਲੇ ਹੋ, ਮੇਰਾ ਖਿਆਲ ਮੇਰੇ ਵਾਲੀ ਮਰਨ ਤੱਕ ਨਹੀਂ ਮੇਰਾ ਖੜਾ ਛੱਡਦੀ। ਨਹੀਂ ਜੋਗਿੰਦਰ, ਪਹਿਲਾਂ ਮੈਨੂੰ ਵੀ ਇੰਝ ਲੱਗਦਾ ਸੀ, ਪਰ ਹੁਣ ਮੈਂ ਇਕੱਲਾ ਮਹਿਸੂਸ ਕਰਦਾ ਤੇ ਮੇਰਾ ਦਿਲ ਕਰਦਾ ਹੈ ਕਿ ਮੇਰਾ ਪਰਿਵਾਰ, ਮੇਰੀ ਬੱਚੀ ਇੱਥੇ ਮੇਰੇ ਕੋਲ ਹੋਣ। ਇਹਦੇ 'ਚ ਕਿਹੜੀ ਗੱਲ ਹੈ ਸਰ? ਤੁਸੀਂ ਆਪਣੀ ਬੱਚੀ ਨੂੰ ਇੱਥੇ ਬੁਲਾ ਲਓ। ਨਹੀਂ ਜੋਗਿੰਦਰ, ਇਹ ਇੰਨਾ ਸੌਖਾ ਨਹੀਂ। ਡਾਇਵੋਰਸ ਦੇ ਵਕਤ ਕੋਰਟ ਨੇ ਆਰਡਰ ਕੀਤੇ ਸੀ ਕਿ ਮੈਂ ਆਪਣੀ ਵਾਈਫ ਦੀ ਪਰਮਿਸ਼ਨ ਤੋਂ ਬਿਨਾਂ ਆਪਣੀ ਬੱਚੀ ਨੂੰ ਮਿਲ ਨਹੀਂ ਸਕਦਾ। ਤੇ ਸਰ ਫਿਰ ਤੁਸੀਂ ਉਸ ਤੋਂ ਬਾਅਦ ਕਦੇ ਟਰਾਈ ਵੀ ਨਹੀਂ ਕੀਤੀ? ਕੀਤੀ ਸੀ, ਪਰ ਮੇਰੀ ਵਾਈਫ ਪੂਜਾ ਨੂੰ ਲੈ ਕੇ ਕੈਨੇਡਾ ਚਲੀ ਗਈ। ਅੱਜ ਇੰਨੇ ਸਾਲ ਹੋ ਗਏ ਨੇ, ਮੈਂ ਆਪਣੀ ਬੱਚੀ ਦੀ ਸ਼ਕਲ ਤੱਕ ਨਹੀਂ ਵੇਖੀ। ਮੈਨੂੰ ਤਾਂ ਉਸਦੇ ਬਾਰੇ ਕੁਝ ਵੀ ਨਹੀਂ ਪਤਾ, ਸਿਵਾਇ ਇਸ ਤੋਂ ਕਿ ਕੈਨੇਡਾ 'ਚ ਇੱਕ ਪਾਰਲਰ ਚਲਾਉਂਦੀ ਹੈ। ਜੋਗਿੰਦਰ, ਮੇਰਾ ਦਿਲ ਕਰਦਾ ਹੈ ਕਿ ਕੋਈ ਕਿਸੇ ਤਰੀਕੇ ਜਾ ਕੇ ਮੇਰੀ ਬੱਚੀ ਨੂੰ ਮੇਰੇ ਕੋਲ ਲੈ ਆਵੇ। ਸਰ ਤੁਹਾਨੂੰ ਕੀ ਲੱਗਦਾ ਇਹ ਕੰਮ ਇੰਨਾ ਸੌਖਾ? ਨਹੀਂ, ਬਿਲਕੁਲ ਨਹੀਂ। ਇਹ ਤਾਂ ਜੇ ਰੱਬ ਹੀ ਬੋੜੇ ਮੇਰੀ ਮਦਦ ਵਾਸਤੇ ਤਾਂ ਹੀ ਇਹ ਕੰਮ ਹੋ ਸਕਦਾ। ਤੇ ਸਰ ਫਿਰ ਤੁਸੀਂ ਸਮਝੋ ਤੁਹਾਡਾ ਕੰਮ ਹੋ ਗਿਆ। ਉਹ ਕਿਵੇਂ? ਮੈਂ ਇੱਕ ਐਸੇ ਬੰਦੇ ਨੂੰ ਜਾਣਦਾ ਜੋ ਇਹ ਕੰਮ ਅੱਖ ਦੇ ਫੋਰ ਨਾ ਕਰ ਸਕਦਾ। ਕੌਣ ਆ ਉਹ? ਉਹ ਆਪਣੇ ਪੰਜਾਬ ਪੁਲਿਸ ਦਾ ਸਭ ਤੋਂ ਹੋਣਹਾਰ ਹੌਲਦਾਰ ਫਤਿਹ ਸਿੰਘ। ਜੇ ਇਹ ਗੱਲ ਹੈ ਤਾਂ ਉਹਨੂੰ ਫੌਰਨ ਕੈਨੇਡਾ ਭੇਜਣ ਦੀ ਤਿਆਰੀ ਕਰੋ। ਇਹ ਕੰਮ ਹੋ ਗਿਆ ਸਮਝੋ ਸਰ। ਕੈਨੇਡਾ? ਆਹੋ। ਪਰ ਜਨਾਬ ਮੈਂ ਕਿਵੇਂ ਲਿਆ ਸਕਦਾ ਡੀਸੀ ਸਾਹਿਬ ਦੀ ਕੁੜੀ ਨੂੰ ਪੰਜਾਬ? ਓਏ ਕਮਲਿਆ, ਤੂੰ ਹੀ ਤਾਂ ਲਿਆ ਸਕਦਾ, ਆਫਟਰ ਆਲ ਤੂੰ ਸਾਡੀ ਪੰਜਾਬ ਪੁਲਿਸ ਦਾ ਸਭ ਤੋਂ ਹੋਣਹਾਰ ਹੌਲਦਾਰ ਆ। ਜਨਾਬ ਮੈਂ ਕਹਿੰਦਾ ਉਦੋਂ ਫੂਕ ਤੇ ਨਹੀਂ ਛਕਦਾ ਹੁੰਦਾ, ਪਰ ਮੇਰਾ ਇਹ ਫੂਕ ਛਕਣ ਨੂੰ ਜੀ ਕਰ ਰਿਹਾ। ਮੈਂ ਫਿਰ ਛਕ ਜਾਵਾਂ? ਛਕ ਜਾ। ਛਕ ਗਿਆ। ਜਨਾਬ ਮੈਨੂੰ ਇਹ ਦੱਸੋ, ਇਹਨਾਂ ਸਾਰੀਆਂ ਗੱਲਾਂ 'ਚ ਮੇਰਾ ਕੀ ਫਾਇਦਾ ਹੋਊਗਾ? ਕਮਲਿਆ ਫਾਇਦਾ ਤਾਂ ਤੇਰਾ ਹੀ ਆ, ਜੇ ਤੂੰ ਇਹ ਕੰਮ ਕਰਤਾ ਇੱਥੇ ਆ ਕੇ ਡੀਸੀਪੀ ਸਾਹਿਬ ਤੋਂ ਜੋ ਮਰਜ਼ੀ ਮੰਗ ਲਈ। ਜੋ ਮਰਜ਼ੀ ਮੰਗ ਲਵਾਂ? ਹੋਰ ਕੀ ਮਤਲਬ? ਜੇ ਮੈਂ ਡੀਸੀ ਸਾਹਿਬ ਦੀ ਕੁੜੀ ਨੂੰ ਪੰਜਾਬ ਲੈ ਆਂਦਾ ਤਾਂ ਮੈਂ ਇੰਸਪੈਕਟਰ ਵੀ ਬਣ ਸਕਦਾ? ਬਣ ਸਕਦਾ? ਓਏ ਬਣ ਗਿਆ ਸਮਝ, ਮੈਂ ਇੰਸਪੈਕਟਰ ਬਣ ਗਿਆ। ਹੋਰ ਕੀ? ਪਰ ਜਨਾਬ ਮੇਰਾ ਤੁਸੀਂ ਹੌਲਦਾਰ ਵਾਲਾ ਪੈਗ ਨਾ ਪਾਓ, ਇੰਸਪੈਕਟਰ ਵਾਲਾ ਪਾਓ ਨਾ। ਸਲਾ ਲਾਲਚੀ। ਬਸ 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 ਜਨਾਬ, ਮੈਨੂੰ ਕਿਤੇ ਹੁਣੇ ਡੀਸੀ ਨਾ ਬਣਾ ਦਿਓ। ਵੈਸੇ ਤੂੰ ਹੈ ਪੂਰੀ ਕੁੱਤੇ ਦੀ ਪੂਛ। ਸੇਮ ਟੂ ਯੂ ਜਨਾਬ। ਮੈਨੂੰ ਬਹੁਤਾ ਈਜ਼ੀ ਲੈਣ ਦੀ ਲੋੜ ਨਹੀਂ, ਮੈਂ ਤੇਰਾ ਅਫਸਰ ਹਾਂ। ਅੱਖ ਲਾ ਲਾ ਤਾਂ 3 ਸਟਾਰ ਕੈਨੇਡੇ ਆ, ਇੰਸਪੈਕਟਰ ਜੋਗਿੰਦਰ ਨਾਲ ਮੁਕਾਬਲੇ ਤਾਂ ਸਮਝ ਲੈ ਤਰੱਕੀ ਨੇੜੇ ਤੇੜੇ ਆ। ਲਵ ਯੂ ਜਨਾਬ।
थैंक यू। ए जनाब पर मेनू ए दसो मैं बाहर जाऊंगा उथे मैं रहूंगा घूमूंगा फिरूंगा मेरा खर्चा कित्थों आऊगा सारा जाना है। ओ एक कमले सरकारी कर्मचारी अपने पल्ले थोड़ा खर्च दे हुंदे आ तू सरकारी खर्चे ते जाएगा। सरकारी खर्चे ते और की ओ किवें जनाब बस कोई फर्जी केस बना ली के मैं कनेडा मुलजम फंड चलिया फिर पैसा सरकारी होगा ते ऐश तेरी होगी। नहीं पर जनाब इट डजंट लुक नाइस ना साला जद मेरी वर्दी चक के भजदा हुना उदो लुक नाइस हुंदी आ नाले जड़े आ मंत्री शंत्री हुंदे आ एदा ही कोई बहाना बना के जांदे आ बाहर होर सारे सार्क सम्मेलन ते थोड़ा जांदे आ। जनाब गल तां तुसीं सही कर रहे हो हां पर जनाब आपा हुण फर्जी केस बनाउण लई मुजरम कित्थों लैके आईए। गल तां सोचण वाली आ यार वीर जी रिस्पेक्टेड सर प्लीज असन छोड़ दियो ना प्लीज असा ते तरस खाओ जे तुसी असा ते तरस खाओ दे ना भगवान तुसा ते तरस खाएदा। वीर जी असी रिक्वेस्ट दी आऊं कर दे जे तुसी तरस दी आऊं कर छोड़ो असन ने वीजा फिनिश होन तो पहला कनेडा दी महान धरती ते जाना है राजा बेटा नु छोड़ दियो हेल्प चाहिदी है प्लीज और मोर ओवर दूजा आपां नूं खर्चे पाने की कोई टेंशन नहीं होगी। ए आइडिया किसका फतेह दा जी आई एम इंप्रेस्ड गुड जोगिंदर यस सर तू सही कहता सी कि फतेह पंजाब पुलिस का सब तो होनहार हवलदार है पर जनाब मैं तो पंजाब पुलिस का सब तो होनहार इंस्पैक्टर बनना चाहता ही। तू फिक्र ना कर काका तू मेरा काम कर दे मैं तेनों प्रमोट कर देंगा भावें मैं जोगिंदर की वर्दी लाके तेरे ना पवानी पवे वैसे भी इन्हें वर्दी मेरे मेज बहुत आ जनाब स्ट्रैचेबल है ना जी हर एक फिट आ जाती है चाहे हौलदार पालवे चाहे डीसीपी पालवे What? Sorry, sir. सर तुसी टेंशन ना लो जी हुण थोड़ी कुड़ी ना ही एक महीने दे अंदर अंदर थोड़े मूहरे खड़ी होगी जाके इत्थे। Very good. हाँ जी चल फतेह हाँ जी मैं तेनों पूजा बारे कुछ होर डिटेल्स देना ठीक है जी ते जोगिंदर सर ए फाइल कैनेडा पुलिस नूं फैक्स कर दियो ठीक है सर चल फतेह आ जाओ जी। जोगिंदर किते तू कोई पुट्ठा पंगा तां नहीं लै लिया to see you in his office. Okay. So, what is Singh? I'm sorry, sir. I'm ready to handle this case, but Punjab police is an officer's partner. I'm sorry, sir. But why? Sir, trust me. I've heard a lot of cases. These people are very unprofessional. There's no trust. But I've sent information that Fateh Singh is the best officer. Sir, information can be wrong. होना शैंपी डाकू ए स्मगलर नहीं माफी दी एप्लीकेशन लग रहा है। देखो सिंह तुसी जो भी सोचो एक केस तुहानू उस पंजाब पुलिस दे ऑफिसर दे नाल मिलके ही सॉल्व करना पड़ेगा और इत्थे तू ही तो पंजाबी है। सर तुसी भी तो पंजाबी हो 50% आई एम द बॉस हियर एंड ऑफ कन्वर्सेशन। झंडिया
है मिस्टर फतेह सिंह। ओ कमाल हो गया। ल्या गुड़िया बंदे दे मेरा प्रेम करा के कांते लाऊं। व्हाट द हेल आर यू डूइंग? कौन है तू? ओ तो नहीं ना गल कर गुड़ी तू नहीं तू ही कहेगा मैं फतेह सिंह तकरीबन इंस्पेक्टर पंजाब पुलिस। योर फतेह सिंह? यस एंड दिस इज माय डिप्टी रेड लेबल। रेड लेबल? आओ तो जी एक बार वीजा वाला पैज ना उथे लाल रंग की ऐसी मोहर लगदा कि बंदा सारी उम्र पंजाब पुलिस ही ज्यादा बन जांदा। खैर पंजाब पुलिस दी बढ़िया गल्ला तेरे पर नहीं पैनी आ। तू ऐ कर तेरे बच्चा आले 5 रुपए ते जाके चीजी ले तेरे नाल चलो स्कूल पार्ट लाओ हुण चलो चलो हम दे चीजी मास्टर की बकवास कर रहे हैं बेटी डिस लुक नाइस तमीज ना गल करो किस स्कूल पढ़ती है तू किनी बार फेल हुई है बारे में दसो। व्हाट स्कूल? मैं बैंकूर पुलिस डिपार्टमेंट की ऑफिसर है इडियट। ओ तू शपाटन है? शपाटन लेडी पुलिस? फिर लीले रंग की बाती का तो भैया खाकी का तो नहीं भाई कैरेज पुलिस की बाती एओ हुंदी है। ओ लीले रंग की भाई रोम दा खाकी वर्दी दा ही हुंदा साडा उथे खाकी वर्दी पाके डाके आ जावे ते लोकी डर दे तो चिट्ठी मार दे केड़ा होए वारंटी ना होवे ਤੇਰੀਆ ਲੀਲੀ ਵਰਦੀ ਦੇਖ ਕੇ ਤਾਂ ਲੋਕਾਂ ਨੇ ਤੈਨੂੰ ਸਕੂਲ ਦੀ ਜਵਾਕੜੀ ਸਮਝਣਾ ਤੇ ਪੁਲੀਆਂ ਦੇ ਡੋਗੇ ਕਰਨਾ। ਇੱਥੇ ਪੁਲੀਸ ਡਰਾਉਣ ਲਈ ਨਹੀਂ ਲੋਕਾਂ ਦੀ ਹੈਲਪ ਕਰਨ ਲਈ ਹੁੰਦੀ ਆ। ਲੈ ਜੇ ਪੁਲਸੋਂ ਆਮ ਲੋਕ ਡਰ ਕੇ ਤਾਂ ਚੋਟਾ ਖੂ ਪੇੜਾਂਗੇ। ਮੈਂ ਕਿਹਾ ਗੋਰੀ ਸਰਕਾਰ ਦਾ ਵੀ ਦਿਮਾਗ ਖਰਾਬ ਹੈ ਭੋਰਾ ਕਰ ਲਈ ਸਾਲਿਆਂ ਨੂੰ। ਜੇ ਥੋੜੀ ਫੀਸ ਮੁੱਕ ਗਈ ਹੋਵੇ ਤਾਂ ਆਪਾਂ ਚੱਲੀਏ। ਆ ਚੱਲ ਮੈਨੂੰ ਵੀ ਬਹੁਤੀ ਗੱਲਾਂ ਕਰਦਾ ਸ਼ੌਕ ਨਹੀਂ। ਪੰਜਾਬ ਪੁਲਸ ਦੀ ਸਵਾਰੀ ਕਿੱਥੇ ਹੈ ਦੱਸੋ? ਪਾਰਕਿੰਗ 'ਚ। ਹੈ ਪਾਰਕਿੰਗ? ਉਹ ਅੱਜ ਮੌਸਮ ਬੜਾ ਹੋ ਬੇਈਮਾਨ। ਚੱਲੀਏ ਇੱਧਰ। ਯਾਰ ਇਹ ਦੂਰ ਕਿੱਥੇ ਗਈ ਹੈ? ਉਰੇ ਲਾਉਣ ਸੀ ਗੱਡੀ। ਇਥੇ ਅਲਾਉ ਨਹੀਂ। ਲੈ ਪੁਲਿਸ ਨੂੰ ਕੀ ਨਹੀਂ ਲਾਉਣ? ਲਾਲ ਬੱਤੀ ਲੱਗੀ ਹੋਣੀ ਚਾਹੀਦੀ ਹੈ ਗੱਡੀ ਚਾਹੇ ਚੰਦ ਤੇ ਖੜੀ ਕਰ ਲਓ। $6 Thank you। ਤੁਸੀਂ ਨਾ ਸਰਕਾਰ ਨੂੰ ਕਹਿ ਕੇ ਆਪਣੀ ਬਾਰਗੀ ਦਾ ਰੰਗ ਚੇਂਜ ਕਰਾਓ। $10 ਮੁਲਾਜ਼ਮਾ $10 ਉਹ ਮੈਡਮ ਕਿਹਾ ਨਾ ਮੁਲਾਜ਼ਮਾ। ਹੋਲਡ ਔਨ ਮੈਂ ਦੇ ਰਿਹਾ ਨਾ। $10 रंग लगे पे है ਜੇ ਪੰਜਾਬ ਪੁਰ ਦੇ ਨਹੀਂ ਟਾਇਰ ਦਾ ਹੁੰਦੀ ਫਿਰ ਮੈਂ ਤੈਨੂੰ ਅੰਦਰ ਸੱਦ ਲੈਣਾ ਸੀ। ਅਬਰਾ ਅਪੀਲ ਕਰ ਭਾਈ। ਹਾਂ ਇਟਸ ਓਕੇ ਮੈਂ ਆਪਣੇ ਆਪ ਨੂੰ ਮਨਾ ਲੂੰਗੀ। ਠੀਕ ਹੈ ਤੁਸੀਂ ਪਲੀਜ਼ ਕੱਲ ਸਵੇਰੇ 10 ਵਜੇ ਤਿਆਰ ਰਹੋ ਆਪਾਂ ਪੁਲਿਸ ਸਟੇਸ਼ਨ ਜਾਣਾ ਚੀਫ ਨੂੰ ਮਿਲਣ। ਆ ਠੀਕ ਹੈ ਜੀ ਕੋਈ ਨਹੀਂ ਥੈਂਕ ਯੂ ਹੈ ਜੀ ਥੈਂਕ ਯੂ ਇਟਸ ਰੀਲੀ ਨਾਟ ਅ ਪ੍ਰੋਬਲਮ। ਨਹੀਂ ਥੈਂਕ ਯੂ ਤਾਂ ਬੜਾ ਐਨੀ ਦੂਰ ਤੁਸੀਂ ਛੱਡਣਾ ਹੈ ਮੈਨੂੰ। ਓਕੇ ਮੇਰਾ ਹੱਥ ਥੋੜਾ ਹੀ ਮੈਂ ਕਰ ਨਾਲ ਚਲਾ। ਥੈਂਕ ਯੂ 10 ਵਜੇ ਚੰਗਾ ਜੀ ਫਿਰ ਹੈ ਟਾਟਾ ਤਿਆਰ ਆ ਜਾਇਓ। ਡਿਪਟੀ ਸਾਰਾ ਸੁਣੀ ਪਾਰਟਰ ਦੇ ਕੇ ਪੀਲੀ ਜਾਣਾ ਪੰਜਾਬ ਪੁਲਿਸ ਕੰਸਟਰੇਟ ਆਨ ਯੂਰ ਪਾਰਕ ਓਕੇ ਸਾ ਪਾਗਲ ਜਿਆ ਇਨਸਪੈਕਟਰ ਸਾਹਿਬ ਅਸਾਂ ਦੇ ਰਾਜਾ ਬੇਟਾ ਦੀ ਫਲਾਈਟ ਤਾਂ ਮੈਂ 100 ਘੰਟੇ ਜੇ ਕਿਤੇ ਵੀਜ਼ਾ ਵੀ ਖਤਮ ਹੋ ਗਿਆ ਨਾ ਤਾਂ ਮਿਸਟਰ ਚਾਵਲਾ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ ਓਏ ਸਦਬਾ ਨਹੀਂ ਸਹਿ ਸਕਣਗੇ। ਇਹ ਹੁਣ ਵਿੱਚ ਚਾਵਲਾ ਕੌਣ ਆ ਗਿਆ? ਮਾਈ ਸੈਲਫ ਮਿਸਟਰ ਚਾਵਲਾ ਰਾਈਟਰ ਚਾਵਲਾ ਫੇਸ ਸੈਂਟਰ। ਇਨਸਪੈਕਟਰ ਸਾਹਿਬ ਕਦੇ ਹੁਸ਼ਿਆਰਪੁਰ ਆਏ ਜੇ ਨਾ ਤਾਂ ਅਸਾਂ ਦੀ ਰੇੜੀ ਤੇ ਫਿਸ਼ ਟਿੱਕਾ ਜ਼ਰੂਰ ਖਾਏ। ਇਹ ਅਸਾਂ ਦੀ ਗਰੰਟੀ ਜੇ ਕਿ ਤੁਸੀਂ ਘੱਟੋ ਘੱਟ 11 ਰੁਪਏ ਦੀ ਟਿਪ ਜ਼ਰੂਰ ਦੇ ਕੇ ਜਾਵੋਗੇ। ਅਸੀਂ ਤੁਹਾਡਾ ਟਿੱਕਾ ਕਰੇ ਫੇਰ ਛਕ ਲਾਂਗੇ। ਤੁਹਾਨੂੰ ਅਸੀਂ ਅੱਜ ਆਪਣੇ ਠਾੜੇ ਦਾ ਪੀਟੀ ਨਾ ਖੜਾਈਏ। ਇਹ ਪੀਟੀ ਕੀ ਚੀਜ਼ ਜੇ? ਪਟਾ ਟਿੱਕਾ। ਇਹ ਕੋਈ ਨਵੀਂ ਡਿਸ਼ ਤੇ ਦਿਖਵਾਇਓ। ਹਾਂ ਛਕਣੀ ਹੈ। ਨਹੀਂ ਜਾਂਦੀ। ਮੈਂ ਵੈਸੇ ਵੈਜੀਟੇਰੀਅਨ ਹਾਂ। ਇੱਕ ਬੇਨਤੀ ਕਰਨੀ ਸੀਗੀ। ਹਾਂ ਦੱਸ। ਅਸਾਂ ਦੇ ਰਾਜਾ ਬੇਟਾ ਨੂੰ ਛੱਡ ਦਿਓ। ਛੱਡਣੇ 20,000 ਲੱਗਣਗੇ। 20,000 ਰੁਪਏ? ਅਸਾਂ ਦਾ ਰਾਜਾ ਬੇਟਾ 4 ਸਕੁਅਰ ਫੀਟ ਦਾ ਹੈ। ਇਸਦਾ ਮਤਲਬ ਜੇ ਤੁਸੀਂ 5,000 ਰੁਪਏ ਸਕੁਅਰ ਫੀਟ ਚਾਰਜ ਕਰ ਰਹੇ ਹੋ ਤਾਂ ਤੁਸੀਂ ਆਪਣਾ ਰਾਜਾ ਬੇਟਾ ਚਲਾਉਣਾ ਕਿਹੜਾ ਪਲਾਟ ਬੈਕ ਕਰਾਉਣਾ? ਇਨਸਪੈਕਟਰ ਸਾਹਿਬ ਬਿਜ਼ਨਸ ਦਾ ਅਸੂਲ ਹੁੰਦਾ ਜੇ ਮਾਲ ਦੇ ਕੇ ਦਾਮ ਲਾਈਦਾ ਹੁੰਦਾ ਹੈ। ਅਸਾਂ ਦੇ ਰਾਜਾ ਬੇਟਾ ਵਿੱਚ ਹੈ ਹੀ ਕੀ ਹੱਡੀਆਂ ਦੀ ਮੁੱਠ ਦੇ ਮੁੱਠ। ਚਲੋ ਠੀਕ ਹੈ ਫਿਰ 15,000 ਚ ਗੱਲ ਪੱਕੀ। 15,000 ਰੁਪਏ ਦਾ ਹੀ ਟਨ ਦਾ ਤਾਂ ਏਸੀ ਆਂਦਾ। ਆਪਣਾ ਰਾਜਾ ਬੇਟਾ ਓਨਲੀ 51 ਕੇਜੀ ਦਾ ਹੈ। ਬਿਸ਼ੱਕ ਤੁਸੀਂ ਤੁਲਵਾ ਕੇ ਦੇਖ ਲਵੋ। ਨਸਾਰੇ ਤਾਂ ਉਹਨਾਂ ਨੂੰ ਮੈਂ ਇੱਥੇ ਧਰਮ ਕੱਟਾ ਖੋਲਿਆ ਹੋਇਆ। ਸਰ ਗੁੱਸੀ ਕਿਉਂ ਹੁੰਦੇ ਜੇ? ਕਸਟਮਰ ਨੂੰ ਪੱਕਾ ਕਰਨ ਦੀ ਗੱਲ ਕਰੋ ਨਾ। ਕਸਟਮਰ ਪੱਕਾ ਕਰਨ ਨੂੰ ਮੈਂ ਇੱਥੇ ਚੁਣਿਆ ਬੇਚਦਾ? ਚਲੋ ਠੀਕ ਹੈ। ਨਾ ਤੁਸਾਂ ਦੀ ਨਾ ਅਸਾਂ ਦੀ।
1100 रुपए च गल मुका छो मुका छो हूं इस तो बस जिगला नहीं है मिस्टर चावला का इंस्पैक्टर जोगिंदर नाल बारगेन सोच लो वीजा खत्म होने की डेट नेड़े तेरे है मान जो इंस्पैक्टर साहब मान जो चल ठीक है फिर आप पर बाहर जाके किसी को बकवास नहीं करनी और मेरा रेट खराब करेगा और 1100 की गल पक्की इट वर्क और ले आओ इधर राजा बेटा पेमेंट कैश लोगे कि बाय चेक और तू कितने पिछो की लिया सा काट ली बदला पोतों के 1100 थे तारे नहीं मैं पे पोतों को इतने मुंह ते पालना और फड़ा भी देता है इतनी धन दूर असा नहीं लुटा चटी लव यू डैडी थोड़ी चुमा चटी ने मेरे ठहर दे माहौल खराब करके रख दे दबा मत रिस्पेक्टेड सर जी राजा बेटा का पासपोर्ट ते दे दियो दे देंगे पासपोर्ट भी जाओ पहले 50,000 रुपए लेके आओ 50,000 आओ बट भाई बिजनेस असूल है माल लेके दाम लाइदा लोग 30,00,000 रुपए चक्की फड़े कनाडा दे वीजा दा मैं फिर 50,000 मंगया दबाओ जो तो ਤੁਸੀਂ ਰਾਜਾ ਬੇਟਾ ਨੂੰ ਇਸ ਤਰ੍ਹਾਂ ਦਦਾ ਨਹੀਂ ਦੇ ਸਕਦੇ ਅਰੇ ਰਾਜਾ ਬੇਟਾ ਕੈਨੇਡਾ ਨਹੀਂ ਜਾਏਦਾ ਤਾਂ ਤੂੰ ਸਾਨੂੰ ਵੀ ਕਦੇ ਲੈ ਰਹੇ ਦਾਦੇ ਦੀ ਟਿਕਟ ਨਹੀਂ ਮਿਲੇਗੀ ਇਹ ਰਾਜਾ ਬੇਟਾ ਦੀ असाने अपनी गड्डी दे विच पेट्रोल पवाना है सारे बाहर रोड पे चलो चलो सारे मुंडे जे पता नहीं कित्थों आ गए हेलो हेलो जनाब सत श्री अकाल फतेह सिंह बोल रहा है हां भी फतेह सिंह की रिपोर्ट है वेरी गुड आई रिपोर्ट अपनी तो स्कीम कामयाब हो गई जो भाइयों मोंग रखे हरी गोली सरकार ने आहा क्या गेस्ट हाउस चार चार कमरे इधर रसोई ओ जनाब रसोई भी है रसोई ओले रसोई च फ्रिज फ्रिज दारू ਉਹ ਮਾਰਾ ਤੂੰ ਦੇਖੀ ਜਾਓ ਆ ਸਪਾਟਰ ਮੇਰੇ ਗਲੋਂ ਲੈ ਗਈ ਨਾ ਦੋ ਦਿਨ ਮੈਂ ਡੀਸੀ ਸਾਹਿਬ ਦੀ ਕੁੜੀ ਲੈ ਕੇ ਪੰਜਾਬ ਆ ਜਾਣਾ ਉਹ ਤੇਰੀ ਆ ਬੂਥੀ ਵੇਖ ਕੇ ਲਵੇਰੀ ਮੱਝ ਤੇ ਨਾ ਚੜ੍ਹੇ ਤੱਕ ਨਹੀਂ ਜਾਂਦੀ ਆ ਡੀਸੀ ਸਾਹਿਬ ਦੀ ਕੁੜੀ ਨੂੰ ਪਟਾ ਕੇ ਕਿਵੇਂ ਲਾਏਗਾ ਪੰਜਾਬ ਤੂੰ ਲੈ ਜਾਮ ਤੂੰ ਤਾਂ ਮੇਰੀ ਪ੍ਰੋਬਲਮ ਹੱਲ ਕਰਦੀ ਉਹ ਕਿਵੇਂ ਉਹ ਮਾਰਾ ਮੈਂ ਤਾਂ ਕੱਲ ਦਾ ਸੋਚ ਸੋਚ ਕੇ ਪਰੇਸ਼ਾਨ ਹੋਇਆ ਪਿਆ ਕਿ ਡੀਸੀ ਸਾਹਿਬ ਦੀ ਕੁੜੀ ਨੂੰ ਮਨਾਉਂਗੇ ਮੈਂ ਮੈਨੂੰ ਤਾਂ ਹੁਣ ਸਮਝ ਆਈ ਉਹਨੂੰ ਮਨਾਉਣਾ ਨਹੀਂ ਪਟਾਉਣਾ ਪੈਣਾ ਜਨਾਬ ਹੁਣ ਤੁਸੀਂ ਫੋਨ ਰੱਖੋ ਤੇ ਮੈਂ ਵਿਸ਼ੇ ਤੇ ਲਗਾ ਓਕੇ ਮੈਂ ਹਿਸਾਬ ਜਿਹਾ ਲਾਇਆ ਕਿ ਮੈਨੂੰ ਆਪਣਾ ਮੂੰਹ ਬੰਦ ਹੀ ਰੱਖਣਾ ਚਾਹੀਦਾ ਸਾਰਾ ਚਿੰਤਾ ਜੇ ਮੇਰੀਆਂ ਗੱਲਾਂ ਚੋਂ ਹੈਗੀ ਲੈ ਜਾਣਾ ਲੈ ਵੀ ਪਤਾ ਤਿਆਰ ਹੋ ਜਾਏ ਹੁਣ ਕਿਰਾ ਜੇ ਅਸੀਂ ਤੇਰੇ ਨਾਲ ਗੱਲ ਬਣੀ ਤਾਂ ਉਸ ਦਾ ਹਥਿਆਰ ਵੀ ਵਰਤਣਾ ਪੈ ਸਕਦਾ ਹੈ ਹੈ ਓਕੇ ਕੀ ਕਿਹਾ ਨਹੀਂ ਦੁਬਾਰਾ ਕਹੀ ਤੂੰ ਮਰਵਾਏਗਾ ਕਿਸੇ ਨਾ ਕਿਸੇ ਨੂੰ ਕੰਜਰਾ ਲਿਖਾ ਲਾ ਵੀ ਤੂੰ पग दी झलर बढ़ जावा जी करदा पुरसिया यरवी ओए होए तेरे पग दी झलर बढ़ जावा जी करदा पुरसिया यरवी गटवा रंगा जी बढ़िया बारिशा पाई जांदे है इनी देर क्यों आधा घंटा हो गया मेनू वेट करदी नु किथे सी तू हाय ओए बड़े फ्रैंक हो गए हो है सीधा ही तुसी तो तू ते आ गए हो ਮੈਂ ਹਿਸਾਬ ਲਾ ਲਿਆ ਤੂੰ ਤੁਸੀਂ ਕਹਣ ਦੇ ਲਾਇਕ ਨਹੀਂ ਯਾਰ ਬੜੀ ਬਾਤ ਵੀ ਜਾ ਤੂੰ ਸੀਨੀਅਰ ਆਫਸਰ ਨੂੰ ਸੁਣਦਾ ਕੀ ਮਾਰ ਤੂੰ ਬੈਸਤੀ ਨਹੀਂ ਮੇਰਾ ਸੀਨੀਅਰ ਆਫਸਰ ਤੇ ਤੂੰ ਆਹੋ ਕਿਵੇਂ ਉਹ ਤੂੰ ਹੈਗੀ ਕਸਟਮਰ ਵੀ ਸੈਂਕ ਜਾਣੀ ਕਿ ਹਵਲਦਾਰ ਨਹੀਂ ਸਮਝੀ ਉਹ ਤੂੰ ਕਿਹੜਾ ਡੀਸੀ ਲੱਗਿਆ ਹੋਇਆ ਤੂੰ ਵੀ ਤਾਂ ਹਵਲਦਾਰ ਹੀ ਆ ਉਹ ਮੈਂ ਹਵਲਦਾਰ ਸੀਗਾ ਕਾਕਾ ਮੈਂ ਜਾ ਕੇ ਇੰਸਪੈਕਟਰ ਬਣ ਜਾਣਾ ਇਹ ਹੁਣ ਤਾਂ ਬਾਤ ਤੇ ਪੈ ਰਹੇ ਇਸ ਲਈ ਮੈਂ ਤੁਹਾਡਾ ਸੀਨੀਅਰ ਆਫਸਰ ਹੋਇਆ ਓਕੇ ਚਲੋ ਬੇਟੇ ਸੁਣ ਬਾਰ ਵੀ ਡਿਸਲੁਕ ਗਾਈਸ ਚਲੋ ਚਲੋ ਸਲੂਟ ਛੱਡ ਮੈਂ ਤੇਰੇ ਚੰਡਵੀ ਨਾ ਮਾਰ ਉਮਰ ਕੇ ਵਹਾਂ ਮੈਂ ਹੜਬਾ ਕਰ ਮਾਰੂ ਹੜਬਾ ਪਤਾ ਹੈ ਕਿ ਜ਼ਾ ਤੂੰ ਬਸ ਕੈਮਰਾ ਹੈ ਬ੍ਰਿਟਿਸ਼ ਪਾਟਣ
चुप करके गड्डी च पै जा, मेरा चीफ तेरा वेट कर रहा है। हां चाचा, मैं तेरे चीफ नु दसदा हवलदारी नु बोलण दी नहीं हैगी। ओ पहले तू तमीज सिखला, ए तेरा ठाणा नहीं बैंकूवर पुलिस डिपार्टमेंट है, तेरी जुबानी चली थी सली के नाल करनी पैनी है चीफ नाल। और छड़ू पंजाब पुलिस किसे नु भी अपनी बोली बोलण आ सकदी है। ओए सो की हाल है तुहाडा फतेह सिंह? क्यों बोलदा नहीं पौल साहब साडी बोली तती तती? नहीं ऐसी गल कोई नहीं, मेरे पिता जी पंजाबी सन, इसे करके मैं 50% पंजाबी हां। ओ पानी नु पैग बनाउणी है कि शटर बथेरी हुंदी है पौल साहब, तुसी 50 की 1% भी हुंदे ना तां भी पंजाबी ही होणा सी। यस मार्क चीफ, ही हैजंट कन्फेस्ड येट। यू बेटर मेक हिम कन्फेस बिफोर हिज लॉयर्स गेट हियर। ओके आई विल ट्राई, थैंक यू। व्हाट्स द प्रॉब्लम चीफ? ओ ही जड़ा कार थी पापा अरेस्ट कीता सी, उसने हाले तक कन्फेस नहीं कीता और थोड़ी देर दे बीच उसका लायर आ जाएगा और उसने तो साफ कट के लेके जाएगा, इसलिए उन्हें कन्फेस कराना बहुत ही जरूरी है। मैं कुछ कर रहा पॉल साहब? तू फतेह सिंह, तू उसने इंटरोगेट करना चाहना है? अहो नो चीफ, वी कैन अलाउ दैट, इट्स अगेंस्ट द लॉ। ओ मनिया कानून के खिलाफ है, पर ओ कड़ा पतंदर पिंगल बड़े डोनेशन दे रहा है, ओ कार चोरी है। Like I said, you're not going to get anything without a lawyer. Chalo chhodu Punjab police aage niklo. He's all yours. Chalo chalo niklo bhai. Dekha kya kursi te bithaya jive sehra bandi bani hundi hai. O idhe change bhai nu kursi te bithao, o chor ban janda. Ina mur khale chor nu kursi te bithaya. Chale. Who are you? Fateh Singh. Takriban inspector Punjab police. Who Fateh Singh? Aa tera pyao, your father saab. Oye assi gunge bolan wale. Main sunna tu jawab nahi denda oye. Pind dass kehda da. ਦੱਸ ਇਹ ਤੂੰ ਸਭ ਕੀਤਾ ਕਿਵੇਂ? ਉਹ ਬੈਰੀ ਜੀ ਜੀ ਫਤਿਹ ਦੇ ਪਟੇ, ਫਤਿਹ ਦੇ ਪਟੇ ਉਹ ਬੜੇ ਮਸ਼ਹੂਰ ਨਹੀਂ ਪੰਜਾਬ 'ਚ, ਬੜੇ ਕੇਸ ਸੌਲਵ ਕੀਤੇ ਆਪਾਂ। ਬਈ ਮੈਨੂੰ ਨਹੀਂ ਸੀ ਪਤਾ ਪੰਜਾਬ ਪੁਲਿਸ ਦੇ ਤਰੀਕੇ ਇੰਨੇ ਕਾਮਯਾਬ ਨੇ। ਬਸ ਜੀ ਕੀ ਦੱਸਾਂ, ਕਦੇ ਮਾਣ ਨਹੀਂ ਕੀਤਾ ਆਪਣੇ ਆਪ ਤੇ। ਫਿਰ ਪਤਾ ਐਂ ਕਰੋ, ਇਹ ਸਾਰੇ ਤਰੀਕੇ ਮੇਰੇ ਆਫੀਸਰਸ ਨੂੰ ਵੀ ਸਿਖਾ ਦਿਓ। ਆ ਕੋਈ ਚੱਕਰ ਨਹੀਂ ਜੀ, ਦੱਸ ਦਿਆਂਗੇ, ਪੰਜਾਬ ਪੁਲਿਸ ਤਾਂ ਹਮੇਸ਼ਾ ਸੇਵਾ ਲਈ ਹਾਜ਼ਰ ਹੀ ਰਹਿੰਦੀ ਆ। ਤਾਂ ਠੀਕ ਹੈ, ਮੈਂ ਆਪਣੇ ਆਫੀਸਰਸ ਨੂੰ ਦੱਸ ਦਿਆਂਗਾ ਕਿ ਫਤਿਹ ਇੱਕ ਲੈਕਚਰ ਦੇਵੇਗਾ। ਹਾਂ ਠੀਕ ਹੈ। ਨਾਓ ਆਈ ਮਸਟ ਟੇਕ ਲੀਵ। ਸਿੰਘ ਤੁਸੀਂ ਇਹਨਾਂ ਦਾ ਖਾਸ ਧਿਆਨ ਰੱਖਣਾ। He is a special guy. Special guy. ਚੰਗਾ ਜੀ ਪੌਲ ਸਾਹਿਬ, ਸਤਿ ਸ੍ਰੀ ਅਕਾਲ ਫਿਰ। ਸਾਡਾ ਫਿਰ ਖਾਸ ਧਿਆਨ ਰੱਖਿਆ ਜਾਣਾ ਹੈ। ਆਪਾਂ ਕੇਸ ਤੇ ਕੰਮ ਸ਼ੁਰੂ ਕਰੀਏ, ਅੱਗੇ ਬਹੁਤ ਟਾਈਮ ਵੇਸਟ ਹੋ ਚੁੱਕਾ ਹੈ। ਓ ਨਹੀਂ ਛੋੜੋ ਓਏ, ਪੰਜਾਬ ਪੁਲਿਸ ਦਾ ਰੋਟੀ ਖਾਣ ਦਾ ਟਾਈਮ ਹੋ ਗਿਆ ਓਏ। ਤੁਸੀਂ ਨਾ ਤੇ ਜਾ ਕੇ ਆਰਡਰ ਕਰੋ, ਮੈਂ ਉਹਨੇ ओके ओके हे हैंडसम, व्हाट्स अप? हेलो किया चेती आई, मैं बोर रहना अंदर। ओ पिस ऑफ, पिस ऑफ यू टू, गो। आ जी चेका मैं ऑर्डर दे। हेलो, नो नॉट यू, इट्स एन ऑफिसर फ्रॉम पंजाब, ही सो इरिटेटिंग। Hey ma'am, can I get you anything? We're about to close. I'm fine, thanks. Great.
All right, here's your bill, sir. Okay, ਹਾਂ ਦਿਮਾਗ ਖਰਾਬ ਹੈ ਪੰਜਾਬ ਰੋਡ ਤੋਂ ਪੈਸੇ ਮੰਗੇ ਇਹਦਾ What the hell are you doing? ਉਹ ਪਾਗਲ ਹੋਇਆ ਤੂੰ ਪਾਗਲਾ ਉਹ ਪਾਗਲ ਹੈ My god Are you mad? ਅਗਲਾ ਕੇਸ ਕਰਨ ਨੂੰ ਫਿਰਦਾ ਸੀ ਬਸ ਉਹਨੂੰ ਬਣਾਇਆ ਮੈਂ ਉਹਨੂੰ ਖਬਰ ਕਾ ਤੋਂ ਆਇਆ ਯਾਰ ਕਾਲਜ ਵੀ ਆਇਆ ਪਿਆ ਨਾਲੇ ਨੂੰ ਸੇਵਾ ਕਰਨ ਦਾ ਮੌਕਾ ਦਈਏ ਨਾਲੇ ਨੂੰ ਪੈਸੇ ਵੀ ਦੇ ਦੱਸੋ ਇਹ ਕੈਨੇਡਾ ਹੈ ਇੱਥੇ ਪੈਸੇ ਦੇਣੇ ਪੈਂਦੇ ਆ ਯਾਰ ਬੜੀ ਭੁੱਖ ਲੰਗਾ ਵੀ ਤੁਹਾਡੇ ਕੈਨੇਡਾ ਦੇ ਵਿੱਚ ਸਾਡੇ ਤੋਂ ਜ਼ਿਆਦਾ ਅਮੀਰ ਹੀ ਪਾਉਂਦਾ ਜਿੰਨਾ ਮਰਜ਼ੀ ਖਾਈ ਚਲੋ ਕਦੇ ਕਿਸੇ ਨੇ ਪੈਸੇ ਨਹੀਂ ਮੰਗੇ ਗੋਡ ਤੁਹਾਡਾ ਕੁਝ ਨਹੀਂ ਹੋ ਸਕਦਾ ਨਥਿੰਗ ਪਰਮਾ ਇਹ ਕੀ ਕਰਦਾ ਓਏ ਸਾਨੂੰ ਤੋੜ ਨਹੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੁੜ ਕੇ ਕੰਮ ਕਰਦੇ ਤੂੰ ਸੱਚੀ ਨਾ ਬੇਵਕੂਫਾ ਕੇ ਫਲਟੀ ਮਾਰਨ ਦਾ ਬਹਾਨਾ ਹੈ ਰੱਡੀ ਉਹ ਤਾਂ ਜੀ ਮੈਂ ਚਾਹ ਤੁਹਾਡੇ ਦਾ ਤਾਂ ਵੀ ਨਹੀਂ ਮਾਰ ਸਕਦਾ ਜੀ ਸਾਡੇ ਇਤਨਾ ਹੀ ਸਰਕਾਰ ਅਲਾਉ ਨਹੀਂ ਕਰਦੀ ਹੈਗੀ ਜੈਂਟਸ ਮੁਲਾਜ਼ਮ ਤੇ ਲੇਡੀਜ਼ ਮੁਲਾਜ਼ਮ ਦਾ ਚੋਲ ਮੋਲ ਚੋਲ ਮੋਲ ਉਹ ਕੀ ਹੁੰਦਾ ਹੁੰਦਾ ਨਹੀਂ ਉਹ ਜਿਹੜਾ ਹੁੰਦੇ ਕੁੜੀਆਂ ਆਪਸ ਕਰਦੇ ਹੁੰਦੇ ਆ ਉਹਨੇ ਬਾਹਰ ਨੂੰ ਜੀ ਬੈਠੇ ਹੁੰਦੇ ਹੀ ਕਿਡ ਲੋਸ ਉਹ ਮੈਂ ਤਾਂ ਤੁਹਾਨੂੰ ਸਮਝਾ ਰਿਹਾ ਸੀ ਮੈਂ ਸਭ ਸਮਝ ਗਿਆ ਜੇ ਤੂੰ ਮੇਰਾ ਕੰਮ ਕਰਨਾ ਮੇਰੇ ਲਾਗੇ ਨਾ ਲੱਗੀ ਜਿੰਨਾ ਮੈਂ ਪੰਜਾਬ ਪੁਲਿਸ ਬਾਰੇ ਸੁਣਿਆ ਸੀ ਉਸ ਤੋਂ ਬਾਅਦ ਦੇਖਿਆ ਤੂੰ 8 ਓਏ ਛੋਡੂ ਛੋਡੂ ਪੰਜਾਬ ਪੁਲਿਸ ਦੀ ਕੋਈ ਰੇਸ ਨਹੀਂ ਆ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ ਪੁਲਿਸ ਕੇਸ ਨੇ ਬੰਦੇ ਬਣਾਉਂਦੀ ਆ ਓਏ ਬੰਦੇ ਬਣਾਉਂਦੀ ਆ ਓਏ